संदीप जड़ा इंटरनेशनल कबड्डी प्लेयर सीगा संदीप नंगल अंबिया उदी जिड़ी मर्डर होया सीगा फायरिंग जिड़ी हुई सीगी उदे च अपडेट ते प्रोग्रेस ले आपां रूबरू हो रहे पिछले तीन चार हफ्ते ये 18 साल फौज रह के आया इस साल ही ने अपना रेजिग्नेशन दिता सीगा ते कौशल डागर गैंग दा ये मेन कोऑर्डिनेटर सीगा वेस्टर्न यूपी वेस्टर्न यूपी एंड दिल्ली इहदा पीस शूटर्स नू आइडेंटिफाई करना ते दूजा जिहड़ा बंदा फड़िया गया है उहदा नाम माले है विकास माले ये दिल्ली दा फरीदाबाद साइड दा रहने वाला है ते काफ़ी परचे ये भी दर्ज हैं 7-8 मर्डर केसेस दर्ज हैं ये एपीसोड जिन्हें बाकी शूटर्स नू भी ट्रेनिंग दी वेपन हैंडलिंग जान दी जिहड़ी गड्डियां हैं वो प्रोवाइड की नाल ही 3 होर लोग आपां गिरफ्तार किए हैं वो इसलिए किए हैं क्योंकि इस इन्हां दे सिंपथाइजर्स जिन्होंने इन्हों ठहरा दिखाई अपने स्टेट बाहरले स्टेट वह गड्डियां प्रोवाइड करन वाले इन्हों दे मोबाइल फोन रीचार्ज कराने वाले हरियाणा राजस्थान दिल्ली वेस्टर्न यूपी जिहड़ी इस गिरोह की ठहरा हरेक 18 प्लेसिस वी हैव आइडेंटिफाइड वी हैव रेडेड वी हैव बुक टू जिहड़े बाकी एक रिलेटिव है एक जेल गैंगस्टर के रिलेटिव है प्रेस कॉन्फ्रेंस को डिटेल दिता हुआ दूजा एक अलवर का रहने वाला है राजस्थान का हर महीने आप इस तरह ही तुहानू ब्रीफ किया करेंगे इस मोमेंट का नाम लेना ठीक नहीं होता दो तीन जी विवाद सीगा कि इन्हें अपनी एक कबड्डी लीग जी उस करके काफ़ी प्लेयर्स इस दे नाल जुड़ गए और कुछ यहाँ के सर इस केस में टोटल नंबर ऑफ किन्ने का है जिन्हें जिहड़े बंदे हुण तक नामजद हो चुके हैं नामजद कुल 21 बंदे हुए जी जी उनका भी आ रहा था जी वो नॉमिनेटेड हैं जी वो नॉमिनेटेड हैं प्लस उनके साथी जो हैं वो आइडेंटिफाई कर दिए गए हैं इस मोमेंट पे जिहड़े सीगे वो कौशल है जी गुड़गांव का रहना कौशल एंड डागर उन्होंने कितनी सुपारी कितनी दी सुपारी जब बिल्कुल क्लियर होगा तो मैं तुम्हें दसा विकास माले इस स्पॉट पे थेगा गोल शूटिंग ही वाज ऑन द स्पॉट फौजी वाज ऑन द स्पॉट फौजी वाज ऑन मेन शूटर ही है सीगा पुलिस पता लगा कि वो क्यों कीता है कि इना दा रिया उन नाम दा जो फजा रंगी वो एक जेल गैंगस्टर है फतेह नागरी फतेह नागरी दी मुखबर हां सर आज की जो प्रेस कॉन्फ्रेंस है ये संदीप नंगल अंबिया इंटरनेशनल कबड्डी प्लेयर सीगा पिछले एक महीने जिहड़ी इस केस नू क्रैक करन दी ते मेन कॉन्सपिरेटर्स ते शूटर्स नू फड़न लई जिहड़ा पुलिस ने साडी टीम्स ने एफर्ट्स किए हैं ते की रिजल्ट्स आए हैं लोगों नू ते परिवार नू जिहड़ा आहत परिवार है उन्हां नू दसन लई ये रूबरू हुए हैं आपां 5 पीपल 5 लोग होर गिरफ्तार हुए इस केस जिहदे विचों जिहड़ा मेन शूटर है विजय माले फरीदाबाद का रहने वाला 7-8 परचे हो वो गिरफ्तार हुआ है नाल ही डागर कौशल गैंग का जिहड़ा मेन कोऑर्डिनेटर सीगा हरविंदर फौजी ये फौज जो 18 साल नौकरी कर गया है ये बुलंदशहर तो गिरफ़्तार किया नाल ही 3 होर बंदे एक जिहड़ा इन्हां नूं ठहर दिंदे सीगे दूजा जिहदा जिहड़ा एक दूजे नाल कम्युनिकेशन कराउंदे सीगे ते तीजा वो भी ठहर दिंदा सीगा ये भी गिरफ़्तार किए पिछले 3 हफ्तों चों 18 इदां दे हाइड आउट्स हैं इस गैंग दे जिहड़े वेस्टर्न यूपी दिल्ली राजस्थान ते नॉर्थ राजस्थान हरियाणा उत्थे रेड भी हुई है जिहड़े उधर दे ओनर्स हैं
ਸਾਨੂੰ ਨਾਮਜ਼ਦ ਕੀਤਾ ਗਿਆ। ਸਰ ਕਿੰਨੇ ਬੰਦੇ ਨਾਮਜ਼ਦ ਹੋ ਚੁੱਕੇ? ਨਾਮਜ਼ਦ ਹੁਣ ਤੱਕ 21 ਬੰਦੇ ਨਾਮਜ਼ਦ ਹੋ ਚੁੱਕੇ। ਕਿਹੜੇ ਪਿਸ ਗੋਲੀਆਂ ਮਾਰੀਆਂ ਗਈਆਂ, ਕਿਹੜੀ ਪਿਸਟਲ ਕਿਹੜੀ ਹੈ? ਪਿਸਟਲ ਹੁਣ ਤੱਕ 7 ਵੈਪਨ ਰਿਕਵਰ ਹੋਏ, 5 ਜਿਹੜੇ ਸੀਗੇ ਉਹ ਸਟਾਰ ਪਿਸਟਲ ਸੀਗੇ 34 ਦੇ ਇੰਪੋਰਟਡ ਵੈਪਨ ਸੀ, ਅਤੇ 3 ਗੱਡੀਆਂ ਗੇਟਵੇ ਵਹੀਕਲਸ ਉਹ ਆਪਾਂ ਬਰਾਮਦ ਕੀਤੀਆਂ। ਇਹਦੀ ਕੋਈ ਫਿਰੌਤੀ ਵੀ ਇਹਨਾਂ ਨੇ ਲਿੱਤੀ ਸੀ, ਕਿੱਥੋਂ ਪਤਾ ਲੱਗਿਆ? ਨਹੀਂ, ਫਿਰੌਤੀ ਦੀ ਹੁਣ ਤੱਕ ਗੱਲ ਸਾਹਮਣੇ ਨਹੀਂ ਆਈ ਹੈ, ਜਿਵੇਂ ਸਾਨੂੰ ਪਤਾ ਲੱਗੇਗਾ ਤੁਹਾਨੂੰ। ਕਿਹੜੇ ਪਿਸਟਲ ਆਏ ਆ, ਬਾਹਰੋਂ ਆ ਰਹੇ ਹੈਗੇ ਆ, ਲਗਾਤਾਰ ਇਹ 'ਚ ਮਾਮਲੇ ਲਗਾਤਾਰ ਇਹੀ ਸਾਹਮਣੇ ਆ ਰਹੇ ਹੈਗੇ ਆ, ਹਾਂਜੀ, ਪਿਸਟਲ ਦੇ ਬਾਹਰੋਂ ਪਿਸਟਲ ਦੇ ਨਾਲ ਆ ਕੇ ਕਿਹੜੇ ਸ਼ੂਟਰ ਕਰ ਰਹੇ ਆ ਜੀ, ਇਸ ਦੇ ਬਾਰੇ ਕੀ? ਇਹ ਜਿਹੜੇ ਸਟਾਰ ਪਿਸਟਲ ਸੀਗੇ ਹੁਣ ਤੱਕ ਦੀ ਤਫਤੀਸ਼ ਤੋਂ ਇਹ ਆਇਆ ਕਿ ਨੌਰਥ ਈਸਟ ਤੋਂ ਦੇ ਵਾਜ਼ ਅ ਸਪਲਾਇਰ ਜੋ ਨੌਰਥ ਈਸਟ ਤੋਂ ਇਹਨਾਂ ਨੂੰ ਪ੍ਰੋਵਾਈਡ ਕੀਤੀ ਸੀਗੀ। ਪਿਸਟਲ ਇਹਨਾਂ ਦੇ ਕੋਲ ਪੁਰਾਣੇ ਸੀਗੇ, ਇਸ ਗੈਂਗ ਜਿਹੜਾ ਫੌਜੀ ਕੋਲ ਪੁਰਾਣੇ ਪਏ ਸੀਗੇ, ਇਹਨਾਂ ਨੇ ਹੋਰ ਵੀ ਵਾਰਦਾਤਾਂ ਇਨ ਵੈਪਨਸ ਨਾਲ ਕੀਤੀਆਂ ਹੋਈਆਂ, ਅਤੇ ਫੌਜ ਕੁਛ ਕੁਛ ਰਾਜਸਥਾਨ 'ਚ ਵੀ ਹੈ ਮਰਡਰ ਕੀਤੇ, ਕੁਛ ਰਾਜਸਥਾਨ 'ਚ, ਕੁਛ ਹਰਿਆਣਾ 'ਚ ਮਰਡਰ ਕੀਤੇ। ਮਾਲੇ ਜਿਹੜਾ ਮੇਨ ਸ਼ੂਟਰ ਸੀਗਾ, ਜਿਹੜਾ ਟ੍ਰੇਨਿੰਗ ਵੀ ਦਿੰਦਾ ਸੀਗਾ ਇਹਨਾਂ ਨੂੰ ਵੈਪਨ ਹੈਂਡਲਿੰਗ ਦੀ, ਅਤੇ ਇਸ ਕਤਲਕਾਂਡ 'ਚ ਸਭ ਤੋਂ ਜ਼ਿਆਦਾ ਗੋਲੀਆਂ ਜਿਹਨੇ ਚਲਾਈਆਂ ਸੀਗੀਆਂ, ਉਹਦੀ ਇਨਵੈਸਟੀਗੇਸ਼ਨ ਹੁਣ ਤੱਕ ਰਿਵੀਲ ਇਹ ਹੋਇਆ ਹੈ ਕਿ 2 ਹੋਰ ਮਰਡਰਸ ਇਹਨੇ ਕੀਤੇ ਸੀਗੇ, ਐਂਡ ਜਿਹਦੇ ਵਿੱਚ ਇਹਨੇ ਵੈਪਨ ਵੀ ਪ੍ਰੋਵਾਈਡ ਕੀਤੇ ਅਤੇ ਮੇਨ ਸ਼ੂਟਰ ਵੀ ਆਏ ਸੀਗਾ। ਇੱਕ ਡਬਲ ਮਰਡਰ ਸੀਗਾ ਬਠਿੰਡਾ, ਨਰਵਾਣਾ ਗੈਂਗ ਦੇ ਨਾਲ ਰਿਲੇਟਿਡ ਸੀਗਾ, ਅਤੇ ਦੂਜਾ ਜਲੰਧਰ ਸ਼ਹਿਰ ਦਾ ਇੱਕ ਡਿਪਟੀ ਮਰਡਰ ਕੇਸ 'ਚ ਵੀ ਇਹ ਮੇਨ ਸ਼ੂਟਰ ਆਈ ਸੀਗਾ। ਡਿਪਟੀ ਮਰਡਰ ਕੇਸ ਦੇ ਵਿੱਚ ਵੀ ਇਹ ਮੇਨ ਸ਼ੂਟਰ ਆਈ ਸੀਗਾ। ਉਸ 'ਤੇ ਡਿਪਟੀ ਮੇਜਰ ਦੇ ਵਿੱਚ ਕਿਹੜੀ ਗੋਲੀ ਪਿਸਟਲ ਕਰੀ ਹੈ? ਉਹ ਸ਼ਹਿਰ ਦਾ ਮਸਲਾ ਹੈ। ਫੌਜੀ ਦਾ ਇਹਦੇ 'ਚ ਕੀ ਰੋਲ ਹੈ? ਫੌਜੀ ਜਿਹੜਾ ਹੈ ਉਹ ਮੇਨ ਕੋਆਰਡੀਨੇਟਰ ਹੈ, ਅਤੇ ਕੀ ਉਹ ਕਰਦਾ ਹੈ, ਵੈਪਨਸ ਉਹ ਪ੍ਰੋਵਾਈਡ ਕਰਦਾ ਹੈ, ਲੋਜਿਸਟਿਕ ਸਪੋਰਟ, ਗੇਟ ਵੇ ਵਹੀਕਲ ਠਹਿਰਾਂ ਦੇਣਾ, ਉਹ ਫੌਜੀ ਦਾ ਕੰਮ। ਇਹ ਤਫਤੀਸ਼ ਦਾ ਹਿੱਸਾ ਹੈ, ਜਿਵੇਂ ਲੱਗੇਗਾ ਤੁਹਾਨੂੰ ਦੱਸ। ਅਤੇ ਫੌਜੀ ਨਾਲ ਕੀ ਇੰਡੀਆ ਦੇ ਨਾਲ ਕੀ ਸੀ? ਨਹੀਂ, ਕੋਈ ਉਹ ਨਹੀਂ ਸੀ, ਇਹਨਾਂ ਤੋਂ ਆਪਣੇ ਹੁਕਮ ਮੰਨੇ ਸੀਗੇ ਆਪਣੇ ਜਿਹੜੇ। ਸਰ ਇਹ ਜਿਹੜਾ ਹੁਕਮ ਆਇਆ, ਕਿਹਦੇ ਹੁਕਮ ਦੇ ਉੱਤੇ ਅੰਬੀਆ ਦਾ ਕਤਲ ਹੋਇਆ? ਇਹ ਹੁਣ ਤੱਕ ਤਾਂ ਇਹ ਹੈ ਕਿ ਡਾਗਰ ਅਤੇ ਕੌਸ਼ਲ ਜਿਹੜੇ ਗੁੜਗਾਉਂ ਦੇ ਰਹਿਣ ਵਾਲੇ ਜੇਲ੍ਹ 'ਚ ਬੰਦ ਨੇ, ਜਿਹੜੇ ਪਹਿਲਾਂ ਹੀ ਗ੍ਰਿਫਤਾਰ ਹੋ ਚੁੱਕੇ ਹਨ ਇਸ ਕੇਸ 'ਚ। ਕਿਹੜੇ ਕਿਹੜੇ ਵੈਪਨ ਯੂਜ਼ ਹੋਏ ਨੇ ਸੰਦੀਪ ਅੰਬੀਆ ਦੇ? ਇੱਕ ਤਾਂ 315 ਬੋਰਡ ਦੇ 2 ਵੈਪਨ ਹੈ, ਉਹ ਕੰਟਰੀ ਮੇਡ ਹੈ, ਅਤੇ ਸਟਾਰ ਪਿਸਟਲ ਹੈ 34। ਟੋਟਲ ਕਿੰਨੇ ਜਾਣੇ ਹੈਗੇ ਅਤੇ ਕਿੰਨੇ ਹੁਣ ਤੱਕ ਰਾਊਂਡ ਅਪ ਕੀਤੇ? ਰਾਊਂਡ ਅਪ ਹੁਣ ਤੱਕ ਆਪਾਂ 9 ਕਰ ਚੁੱਕੇ ਹਾਂ, ਅਤੇ ਜਿਹੜਾ ਵੀ ਥੋੜ੍ਹਾ ਵੀ ਇਨਵੋਲਵ ਇਸ ਕੇਸ 'ਚ, ਕਿਸੇ ਨੇ ਸਿਮ ਪ੍ਰੋਵਾਈਡ ਕੀਤੀ ਹੈ ਆਪਣੇ ID ਦੇ ਕੇ, ਜਾਂ ਕਿਸੇ ਨੇ ਠਹਿਰ ਦਿੱਤੀ ਹੈ, ਆਪਣੀ ਗੱਡੀ ਦਿੱਤੀ ਹੈ, ਕਿਸੇ ਨੂੰ ਫੋਨ ਕਰਕੇ ਵੀ ਅਗਰ ਕਿਹਾ ਕਿ ਇਹ ਲੋਕ ਆ ਰਹੇ, ਇਹਨਾਂ ਨੂੰ ਰੋਟੀ ਪਾਣੀ ਖਿਲਾ ਦਿਓ, ਉਹ ਵੀ ਆਪਾਂ ਨਾਮ ਚੱਕ ਰਹੇ। ਫੌਜੀ ਨੂੰ ਇਹ ਪਹਿਲਾਂ ਦੇ ਸੀਗੇ, ਫੌਜੀ ਨੂੰ ਇਹਨਾਂ ਨੇ ਇਹ ਪਹਿਲਾਂ ਵੀ ਫਿਰੌਤੀਆਂ ਲੈ ਕੇ ਜੀ ਜੀ ਇਹਦੇ ਕੋਲ ਪਹਿਲਾਂ ਸੀ, ਮਤਲਬ ਜੀ ਜੀ ਰੱਖਦੇ ਹਾਂ। ਪੁਨੀਤ ਸਰ, ਪੁਨੀਤ ਕਿਸ ਤਰ੍ਹਾਂ ਘਾਇਲ ਹੋਇਆ? ਔਰ ਇਹ ਕ੍ਰੋਸ ਫਾਇਰਿੰਗ 'ਚ ਗਿਆ ਸਰ? ਕਿੱਥੇ ਹੋਈ ਕ੍ਰੋਸ ਫਾਇਰਿੰਗ? ਕ੍ਰੋਸ ਫਾਇਰਿੰਗ ਜਿੱਥੇ ਨੰਗਲ ਲੰਬੀਆਂ ਦੇ ਜਿੱਥੇ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ। ਮੈਂ ਜਿਹੜਾ ਆਪਾਂ ਇੱਕ ਬੰਦਾ ਰਾਜਸਥਾਨ ਤੋਂ ਫੜਿਆ, ਉਹਦੇ ਕੋਲ ਸਭ ਤੋਂ ਪਹਿਲਾਂ ਇਹ ਗਏ ਸੀ, 3 ਦਿਨ ਰਹੇ, ਉਹਦੀ ਗੱਡੀ ਬਰਾਮਦ ਹੋ ਗਈ। ਗੱਡੀ ਦੇ ਅੰਦਰ ਉਹਦੀ ਇਨਵੈਸਟੀਗੇਸ਼ਨ ਇੰਟਰੋਗੇਸ਼ਨ 'ਚ ਆਈ ਆਇਆ ਕਿ ਫਸਟ ਏਡ ਉਹਨੇ ਹੀ ਪ੍ਰੋਵਾਈਡ ਕਰਾਈ ਸੀ, ਅਤੇ ਜਿਹੜੇ ਪੱਟੀਆਂ ਸੀਗੀਆਂ, ਸਰਿੰਜ ਸੀਗੇ, ਪੇਨ ਕਿਲਰ ਜਿਹੜੇ ਲੱਗੇ ਸੀਗੇ, ਉਹ ਸਾਰੇ ਬਰਾਮਦ ਹੋ ਗਏ। ਮਾਸਟਰ ਮਾਈਂਡ ਜਿਵੇਂ ਲੱਗਿਆ ਇੱਕ ਬੁਲੰਦਸ਼ਹਿਰ ਤੋਂ ਕੀਤਾ, ਇੱਕ ਸੰਗਰੂਰ ਤੋਂ ਕੀਤਾ, ਇੱਕ ਫਤਿਹਾਬਾਦ ਤੋਂ ਕੀਤਾ।